सत श्रीकाल जी सारे, मैं हरपाल कौर, नूर किचन चैनल तुहाडा सारेयां दा स्वागत है। असीं अज बना रहे हाँ प्याज ते हरी मिर्च दा लच्छा परौंठा। जिहड़ा परौंठे ते तुसीं बहुत बार खाधे होणगे, पर प्याज दा जिहड़ा लच्छा परौंठा तुसीं इस तरह बना के देखना मेरे दसे तरीके नाल, बहुत ही टेस्टी जिहड़ा परौंठा बन के तैयार होएगा। ते तुसीं इक दी जगह ते तुसीं दो परौंठे खाओगे, बहुत ही टेस्टी जिहड़ी इह रैसिपी बन के तैयार होएगी। ते इस रैसिपी नूं सिखण लई साडी वीडियो दे नाल शुरू तों लैके एंड तक जरूर जुड़े रहना। तो चलो शुरू करते हाँ प्याज ते हरी मिर्च दा लच्छा परौंठा। तो चलो शुरू करते हैं मिर्च ते प्याज वाले जिहड़े असीं लच्छेदार परौंठे बनाने। इहदे लई असीं एक कटोरी जिहड़ी असीं कणक दा आटा लिया वा, तुसीं इहदे विच जिहड़ा हाफ अद्धा तुसीं मैदा ते अद्धा तुसीं जिहड़ी कणक दा आटा भी लै सकदे जे, पर मैं जिहड़े कल्ले कणक दे आटे ते बना रही हाँ। चम्मच दा चौथा हिस्सा जिहड़ा दबके दे विच ऐड करांगे, ते एक चम्मच जिहड़ा असीं इहदे विच घिओ ऐड करांगे। इहदे नाल जिहड़े साडे परौंठे आ ਉਹ ਖਸਤਾ ਬਣ ਕੇ ਤਿਆਰ ਹੋਣਗੇ ਬਿਲਕੁਲ। ਹੁਣ ਅਸੀਂ ਆਟੇ ਨੂੰ ਜਿਹੜਾ ਚੰਗੀ ਤਰ੍ਹਾਂ ਨਮਕ ਅਤੇ ਘਿਓ ਵਿੱਚ ਮਿਕਸ ਕਰ ਲੈਣਾ ਆਟੇ ਦੇ। ਅਤੇ ਹੁਣ ਅਸੀਂ ਇਸ ਨੂੰ ਆਟੇ ਨੂੰ ਜਿਹੜਾ ਗੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਥੋੜ੍ਹਾ ਥੋੜ੍ਹਾ ਅਸੀਂ ਪਾਣੀ ਐਡ ਕਰਾਂਗੇ, ਜਿਸ ਤਰ੍ਹਾਂ ਅਸੀਂ ਆਮ ਰੋਟੀ ਵਾਸਤੇ ਆਟਾ ਜਿਹੜਾ ਗੁੰਨ ਕੇ ਤਿਆਰ ਕਰਦੇ ਹਾਂ ਅਸੀਂ ਇਸੇ ਤਰ੍ਹਾਂ ਗੁੰਨਣਾ ਵਾ। ਪਰ ਇਹ ਥੋੜ੍ਹਾ ਆਟਾ ਜਿਹੜਾ ਅਸੀਂ ਜਿਹੜਾ ਲੱਛੇ ਵਾਲ ਜਿਹੜਾ ਸਟਫਿੰਗ ਵਾਲਾ ਕੋਈ ਵੀ ਪਰਾਂਠਾ ਬਣਾਈਦਾ ਵਾ, ਥੋੜ੍ਹਾ ਜਿਹਾ ਸੌਫਟ ਆਟਾ ਗੁੰਨ ਕੇ ਤਿਆਰ ਕਰੀਦਾ ਵਾ। देखो आटा असी गुन के तैयार कर लिया वा, बिल्कुल सॉफ्ट आटा गुनिया असी। जदों तक साडा आटा सैट हो रहा तो असी स्टफिंग जिहड़ी परांठे की तैयार कर लैने। इहदे लई असी जिहड़े दो तो तीन जिहड़े मीडियम साइज के प्याज लए, जिस नूं असी बिल्कुल पतले पतले पीसिस विच कट लिया वा, तो लंबे लंबे असी प्याज कट के तैयार किए हैं। तो एक हरी मिर्च लई है, तो थोड़ा जिहा पुदीना ते धनिया जिहड़ा कट के लिया वा। इहदे नाल जिहड़ा टेस्ट बहुत वधिया आउंदा वा परौंठे विच। जेकर तुसीं बच्चियां लई बना रहे तां हरी मिर्च तुसीं स्किप कर सकदे ते लाल मिर्च पा सकदे जी। मैं एक मिर्च जिहड़ी है हरी लई है। तो चलो असीं इहदी स्टफिंग जिहड़ी तैयार करदे हां। हुण असीं इहदे विच जिहड़े थोड़े कुछ मसाले ऐड करांगे, हाफ चम्मच जिहड़ा असीं इहदे विच धनिया पाउडर ऐड करांगे, हाफ चम्मच इहदे विच असीं जीरा ऐड कीता वा, बिल्कुल थोड़ी जी असी लाल मिर्च इत्थे ऐड कीती है, ते चम्मच दा चौथा हिस्सा जिहड़ा असी कश्मीरी लाल मिर्च ऐड कीती, इहदे नाल कलर बहुत वधिया आएगा परांठे विच स्टफिंग दे, ते इह जिहड़ी तिक्खी नहीं हुंदी ज़्यादा। हाफ चम्मच जिहड़ा असी गरम मसाला इत्थे ऐड करांगे, परांठियां नूं चटपटा बनाउण वास्ते इहदे विच असी हाफ चम्मच जिहड़ा असी अमचूर पाउडर ऐड कीता वा। ਤੁਸੀਂ ਇਹਦੀ ਜਗ੍ਹਾ 'ਤੇ ਜਿਹੜਾ ਚਾਟ ਮਸਾਲਾ ਵੀ ਐਡ ਕਰ ਸਕਦੇ ਜੇ, ਜੇਕਰ ਤੁਹਾਡੇ ਕੋਲ ਚਾਟ ਮਸਾਲਾ ਜਾਂ ਆਮਚੂਰ ਨਹੀਂ ਹੈ ਤਾਂ ਤੁਸੀਂ ਇਹਦੀ ਜਗ੍ਹਾ 'ਤੇ ਨਿੰਬੂ ਦਾ ਰਸ ਵੀ ਜਿਹੜਾ ਤੁਸੀਂ ਇਹ ਲੈ ਸਕਦੇ ਜੇ। ਹੁਣ ਅਸੀਂ ਸਟਫਿੰਗ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਸਾਰੀਆਂ ਚੀਜ਼ਾਂ ਨੂੰ। ਨਮਕ ਅਸੀਂ ਇਹਦੇ ਵਿੱਚ ਬਾਅਦ 'ਚ ਪਾਵਾਂਗੇ, ਕਿਉਂਕਿ ਜਦੋਂ ਅਸੀਂ ਪਰਾਂਠਾ ਬਣਾਵਾਂਗੇ ਅਸੀਂ ਨਮਕ ਉਦੋਂ ਹੀ ਪਾਵਾਂਗੇ। ਜੇਕਰ ਅਸੀਂ ਨਾਲ ਹੀ ਸਟਫ ਵਿੱਚ ਪਾ ਦੇਵਾਂਗੇ ਨਮਕ ਤਾਂ ਜਿਹੜੇ ਪਿਆਜ਼ ਆ ਉਹ ਪਾਣੀ ਛੱਡ ਦੇਣਗੇ, ਅਤੇ ਜਿਹੜੇ ਪਿਆਜ਼ ਆ ਬਹੁਤ ਜ਼ਿਆਦਾ ਸੌਫਟ ਹੋ ਜਾਣਗੇ। ਇਸ ਲਈ ਅਸੀਂ ਜਿਹੜਾ ਨਮਕ ਆ ਉਹ ਥੋੜ੍ਹਾ ਬਾਅਦ ਜਦੋਂ ਅਸੀਂ ਪਰਾਂਠਾ ਇਹਦੇ ਵਿੱਚ ਸਟਫਿੰਗ ਕਰਾਂਗੇ ਉਦੋਂ ਨਾਲ ਹੀ ਅਸੀਂ ਜਿਹੜਾ ਇਹਦੇ ਵਿੱਚ ਪਾਵਾਂਗੇ। 10 ਮਿੰਟ ਦੇਖੋ ਹੋ ਚੁੱਕੇ ਆ ਸਾਡੇ ਆਟੇ ਨੂੰ ਵੀ ਰੈਸਟ ਵਾਸਤੇ ਰੱਖੇ ਨੂੰ, ਅਤੇ ਹੁਣ ਅਸੀਂ ਥੋੜ੍ਹਾ ਜਿਹਾ ਆਟੇ ਨੂੰ ਮਸਲ ਲਵਾਂਗੇ ਤਾਂ ਕਿ ਆਟਾ ਸਾਡਾ ਜਿਹੜਾ ਬਿਲਕੁਲ ਸੈੱਟ ਹੋ ਜਾਵੇ। ਆਟਾ ਦੇਖੋ ਬਿਲਕੁਲ ਸਾਡਾ ਸੌਫਟ ਬਣ ਕੇ ਬਿਲਕੁਲ ਤਿਆਰ ਆ। ਤਾਂ ਚਲੋ ਅਸੀਂ ਪਰਾਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਲਵਾਂਗੇ ਅਤੇ ਸਟਫਿੰਗ ਦੇ ਵਿੱਚ ਅਸੀਂ ਜਿਹੜਾ ਨਮਕ ਪਾਵਾਂਗੇ ਕਿਉਂਕਿ ਅਸੀਂ ਹੁਣ ਪਰਾਂਠਾ ਬਣਾਉਣ ਲੱਗੇ ਹਾਂ। ਹਾਫ ਚਮਚ ਜਿਹੜਾ ਅਸੀਂ ਨਮਕ ਲਿਆ ਵਾ, ਅਤੇ ਨਮਕ ਨੂੰ ਚੰਗੀ ਤਰ੍ਹਾਂ ਅਸੀਂ ਪਿਆਜ਼ ਦੇ ਵਿੱਚ ਜਿਹੜਾ ਮਿਕਸ ਕਰ ਲੈਣਾ। ਇਹ ਪਰਾਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਪਰਾਂਠੇ ਲਈ ਅਸੀਂ ਪੇੜਾ ਕਰਾਂਗੇ, ਪੇੜਾ ਥੋੜ੍ਹਾ ਅਸੀਂ ਵੱਡਾ ਹੀ ਲਵਾਂਗੇ। ਸੁੱਕਾ ਆਟਾ ਲਵਾਂਗੇ ਅਤੇ ਪੇੜੇ ਨੂੰ ਥੋੜ੍ਹਾ ਅਸੀਂ ਵੱਡਾ ਕਰ ਲੈਣਾ, ਫੈਲਾ ਲੈਣਾ ਅਸੀਂ ਇਸ ਤਰ੍ਹਾਂ।
ਇਸਦੀ ਜਿਹੜੀ ਅਸੀਂ ਇੱਕ ਰੋਟੀ ਜਿਹੜੀ ਬਣਾ ਕੇ ਤਿਆਰ ਕਰ ਲੈਣੀ ਹੈ, ਜਿਸ ਤਰ੍ਹਾਂ ਆਮ ਅਸੀਂ ਰੋਟੀ ਬਣਾਉਂਦੇ ਹਾਂ। ਬਹੁਤ ਹੀ ਆਸਾਨੀ ਦੇ ਨਾਲ ਤੁਸੀਂ ਇਹ ਪਿਆਜ਼ ਵਾਲਾ ਜਿਹੜਾ ਲੱਛਾ ਪਰਾਂਠਾ ਬਣਾ ਕੇ ਤੁਸੀਂ ਤਿਆਰ ਕਰ ਸਕਦੇ ਜੀ। ਦੇਖੋ ਅਸੀਂ ਰੋਟੀ ਜਿਹੜੀ ਵੇਲ ਲਈ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਜਿਹੜੀ ਸਟਫਿੰਗ ਆ ਉਹ ਕਰਾਂਗੇ। ਸਾਰੀਆਂ ਸਾਈਡਾਂ 'ਤੇ ਅਸੀਂ ਜਿਹੜਾ ਪਿਆਜ਼ ਨੂੰ ਜਿਹੜਾ ਚੰਗੀ ਤਰ੍ਹਾਂ ਫੈਲਾ ਲੈਣਾ। ਅਤੇ ਹੁਣ ਅਸੀਂ ਇਸ ਤਰ੍ਹਾਂ ਜਿਹੜਾ ਇਹਦਾ ਇੱਕ ਰੋਲ ਕਰ ਲੈਣਾ, ਜਿਸ ਤਰ੍ਹਾਂ ਆਮ ਜਿਹੜੀ ਅਸੀਂ ਸਾਡੀ ਮੰਮੀ ਛੋਟੇ ਹੁੰਦੇ ਸਾਨੂੰ ਪਰੌਂਠੇ ਬਣਾ ਕੇ ਦਿੰਦੇ ਹੁੰਦੇ ਸੀ, ਇਸੇ ਤਰ੍ਹਾਂ ਅਸੀਂ ਜਿਹੜੇ ਇਸ ਤਰ੍ਹਾਂ ਇਹਨਾਂ ਨੂੰ ਰੋਲ ਬਣਾ ਲੈਣਾ। ਅਤੇ ਕਿਨਾਰਿਆਂ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਜੋੜ ਦੇਣਾ। ਹੁਣ ਦੋਨਾਂ ਸਾਈਡਾਂ ਤੋਂ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਲੈਣਾ ਫੜ ਕੇ ਅਤੇ ਅੰਦਰ ਦੀ ਸਾਈਡ 'ਤੇ ਜਿਹੜਾ ਅਸੀਂ ਇਹਨੂੰ ਬੈਂਡ ਕਰ ਦੇਣਾ ਅਤੇ ਦੂਸਰੀ ਸਾਈਡ ਨੂੰ ਜਿਹੜੀ ਅਸੀਂ ਉੱਪਰ ਜਿਹੜਾ ਕਰ ਦੇਣਾ ਚਿਪਕਾ ਦੇਣਾ। ਅਤੇ ਹੁਣ ਅਸੀਂ ਸੁੱਕਾ ਆਟਾ ਲੈ ਕੇ ਇਸਨੂੰ ਹੱਥਾਂ ਨਾਲ ਹੀ ਥੋੜ੍ਹਾ ਫੈਲਾਵਾਂਗੇ। ਉਸੇ ਟਾਈਮ ਜਿਹੜਾ ਅਸੀਂ ਜਿਹੜਾ ਵੇਲਣ ਦੇ ਨਾਲ ਵੇਲਣੇ ਨਾਲ ਅਸੀਂ ਨਹੀਂ ਇਹਨੂੰ ਵੇਲਣਾ, ਨਹੀਂ ਤਾਂ ਜਿਹੜੀ ਸਾਡੀ ਸਟਫਿੰਗ ਆ ਉਹ ਬਾਹਰ ਨਿਕਲ ਜਾਏਗੀ। ਅਸੀਂ ਲੱਛੇਦਾਰ ਪਰੌਂਠਾ ਬਣਾ ਰਹੇ ਹਾਂ, ਇਸ ਲਈ ਥੋੜ੍ਹਾ ਬਹੁਤਾ ਜਿਹੜਾ ਵਾ ਉਹ ਪਰੌਂਠਾ ਜਿਹੜਾ ਫੈਲੇਗਾ। ਅਤੇ ਅਸੀਂ ਇਸਨੂੰ ਜਿਹੜਾ ਜ਼ਿਆਦਾ ਪਤਲਾ ਨਹੀਂ ਬਣਾਉਣਾ। ਦੇਖੋ ਸਾਡਾ ਲੱਛਾ ਪਰੌਂਠਾ ਜਿਹੜਾ ਬਣ ਕੇ ਬਿਲਕੁਲ ਤਿਆਰ ਆ। ਅਤੇ ਹੁਣ ਅਸੀਂ ਇਸਨੂੰ, ਸਾਡਾ ਤਵਾ ਗਰਮ ਆ ਬਿਲਕੁਲ, ਅਤੇ ਤਵੇ ਦੇ ਉੱਪਰ ਅਸੀਂ ਇਹ ਪਾ ਦੇਵਾਂਗੇ। ਅਸੀਂ ਇਸੇ ਤਰ੍ਹਾਂ ਸਾਰੇ ਪਰਾਂਠੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਦੋਨੇ ਸਾਈਡਾਂ ਬਿਲਕੁਲ ਕ੍ਰਿਸਪੀ ਹੋ ਚੁੱਕੀਆਂ ਵਾ। ਹੁਣ ਅਸੀਂ ਸਾਰੇ ਪਰਾਂਠੇ ਇਸੇ ਤਰ੍ਹਾਂ ਹੀ ਬਣਾ ਕੇ ਜਿਹੜੇ ਤਿਆਰ ਕਰ ਲਵਾਂਗੇ। ਲਓ ਜੀ, ਸਾਡੇ ਜਿਹੜੇ ਪਿਆਜ਼ ਦੇ ਅਤੇ ਹਰੀ ਮਿਰਚ ਦੇ ਲੱਛਾ ਪਰਾਂਠਾ ਬਣ ਕੇ ਬਿਲਕੁਲ ਤਿਆਰ ਆ। ਬਹੁਤ ਹੀ ਟੇਸਟੀ ਜਿਹੜੇ ਬਣ ਕੇ ਪਰਾਂਠੇ ਤਿਆਰ ਹੋਏ ਆ ਅਤੇ ਬਹੁਤ ਹੀ ਜਿਹੜੇ ਕ੍ਰਿਸਪੀ ਜਿਹੜੇ ਬਣੇ ਆ, ਬਹੁਤ ਹੀ ਜ਼ਿਆਦਾ ਟੇਸਟੀ ਅਤੇ ਬਣ ਕੇ ਤਿਆਰ ਹੋਏ ਨੇ। ਮੈਂ ਤੁਹਾਨੂੰ ਇੱਕ ਦਿਨ ਤੋੜ ਕੇ ਦਿਖਾਉਂਦੀ ਹਾਂ। ਬਹੁਤ ਜ਼ਿਆਦਾ ਗਰਮ ਆ, ਦੇਖੋ ਲੇਅਰਸ ਕਿਸ ਤਰ੍ਹਾਂ ਬਣੀਆਂ ਵਾ ਪਰਾਂਠੇ ਦੀਆਂ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਕਮੈਂਟ ਬਾਕਸ ਵਿੱਚ ਦੱਸਣਾ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਪਸੰਦ ਆਈ ਤਾਂ ਵੱਧ ਤੋਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਚੈਨਲ 'ਤੇ ਨਵੇਂ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਨਾਲ ਲੱਗਦੀ ਬੈੱਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ। ਤਾਂ ਫਿਰ ਮਿਲਾਂਗੇ ਇੱਕ ਨਵੀਂ ਜੀ ਦਿੱਲੀ ਸੀ ਅਸੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।